जी इन्हां दी फिजिकली प्रॉब्लम सीगी वो मैं अपने पेरेंट्स नूं दसी ते फिर कहिंदा वी मैनूं ना तूं वी मेरे घर दे मूहरे मेरी बेइज्जती कीती आ फिर मैनूं कुट मार कीती मेरे नाल उस तों बाद मेरे तेजाब पाता जी हजे एक महीना होया जी चाह तां हजे कोई भी नहीं पूरा होया मेरा एक महीना होया आ मेरा पहला चूड़ा भी नहीं लिया हैगा जी हजे लड़की दे उत्ते तेजाब पाया उहदे प्राइवेट पार्ट ते बाद तेजाब पाया जी लड़के ने माँ भी पहला कहती तू दाज नहीं लेके आएगी ये नहीं लेके आई पहला असं चलो बर्दाश्त किया किसी तरीके भी गल भी चलो जो भी है गरीबी का असं दिता जो भी किया सब कुछ किया जी बस उस तो बाद लड़की अपनी जान बचा के पता नहीं किस तरह उतों घरों भजी फिर उन्होंने कित रस्ते लिफ्ट ली किसी को बहुत चावान पाली जी बहुत ना प्यारी सी बहुत कहते जी जान तो भी छोटी कुड़ी ने असं इन्नी चावान रखांगे थोनू ऐ करांगे बहुत पर नहीं तो उस कोई भी कोई चा पूरा नहीं हुआ साड़ी तो कुड़ी की मेहंदी भी हत्था तो रखी बाद विच कैंडल मार्च कढ़न दा की फायदा भाजी दसो असीं बाद विच मोमबत्तियां लै के इन्ने नौजवान इकट्ठे हो गए सड़कां ते उतर जांदे आ कुड़ियां तां अज सेफ नहीं हैगियां कदे किसे कुड़ी नाल तुसीं दसदे पे हो अज बलात्कार होया वा छोटी कुड़ी नाल 6 साल दी कुड़ी नाल अज आ कुड़ी ते तेजाब पाया जा रहा वा ठीक है जी इत्थे कुड़ियां कित्थों सेफ नेगियां लुधियाणा दे देखण वाले तमाम दर्शकां दा स्वागत है मैं विशाल कपूर असीं इक धी नूं जमदे हाँ धी नूं आ सोच के जमदे हाँ कि धी साडा नाम रोशन करती है तो धी का असीं विआह इस करके करदे हाँ कि सहुरा परिवार अगे वधिया मिल जांदा है अगर सहुरा परिवार वधिया नहीं मिलता तो उस धियां नूं कितना दुख का सामना करना पैंदा वह भी तुहानूं दस्सांगे आखिर किस धी नूं की दुख का सामना करना पिया एक महीना हुंदा विआह नूं विआह तों बाद वह धी अपने परिवार के घर अपने माँ प्यो के घर सुखी शांति नाल जीवन बतीत करती हुंदी है लेकिन एक महीने बाद जो उहदा विआह किया जाता तो उस विआह के एक महीना पूरे होने तो विच ही उस कुड़ी के शरीर के उत्ते तेजाब सट दिता जाता है तेजाब सट के उसनों जलाने की कोशिश की जाती पूरी तरह लेकिन उसकी कुड़ी की हिम्मत भी होगी लेकिन कुड़ी उतों की जलिया होया मास जिहड़ा हुंदा लैके नसदी है तो अपनी जान नूं बचाती है वह परिवार वै साडे नाल उसके पिता ने हा ते उसकी मदर ने गलबात भी करते हैं एक छोटी जी कुड़ी का नाम की सीगा दस दिन रह के ओने बलाई बलूई नहीं हैगी असीं करे लिया पंचायत कट्ठी मैं लड़की दे फुफड़ जी हैं साडे घर ही पंचायत कट्ठी हुई तो लड़की नूं कल दी तरीक दे विच लैके गए 23 तरीक दे विच ਤਾਂ ਉਸ ਤੋਂ ਮਗਰੋਂ ਕੀ ਹੋਇਆ ਘਰ ਲੈ ਕੇ ਗਏ ਫੋਨ 'ਤੇ ਵੀ ਸਾਡੇ ਨਾਲ ਗੱਲ ਹੋਈ ਵੀ ਅਸੀਂ ਠੀਕ ਠਾਕ ਪਹੁੰਚ ਗਏ ਮਤਲਬ ਵੀ ਆਪਣੇ ਸਹੁਰੇ ਪਰਿਵਾਰ ਵਾਲੇ ਪਾਸੇ ਗੱਲ ਕੀਤੀ ਸਾਡੇ ਕੋਲੋਂ ਲੈ ਕੇ ਗਏ 4 ਵਜੇ ਸਹੁਰਾ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਸੀ ਚੱਕ ਕਲਾਂ ਦਾ ਜੀ ਉੱਥੋਂ ਫਿਰ ਮੇਰੇ ਘਰ ਆ ਕੇ ਕੰਮ ਮਤਲਬ ਲੈ ਕੇ ਗਏ ਨਾ ਮੇਰੇ ਘਰ ਮੇਰਾ ਹੈਬੋਵਾਲ ਹੈ ਜੀ ਹੈਬੋਵਾਲ ਜੋਸ਼ੀ ਨਗਰ ਗਲੀ ਨੰਬਰ 1 9278 ਹਾਊਸ ਨੰਬਰ ਹੈ ਜੀ ਮੇਰਾ ਜੋਸ਼ੀ ਨਗਰ ਦੇ ਵਿੱਚ ਪੈਂਦਾ ਹੈਗਾ ਜੀ ਫੈਸਲਾ ਕੋਈ ਨਹੀਂ ਹੋਇਆ ਜੀ ਉਹ ਲਿਖਤੀ ਰੂਪ 'ਚ ਪਹਿਲਾਂ ਕਹਿੰਦੇ ਸੀ ਅਸੀਂ ਲਿਖਤੀ ਰੂਪ 'ਚ ਲੈਣਾ ਅਸੀਂ ਕਿਹਾ ਤੁਸੀਂ ਲੜਕੀ ਨੂੰ ਲਿਜਾਓ ਵੀ ਕੋਈ ਇੱਦਾਂ ਦੀ ਨਹੀਂ ਗੱਲ ਹੈਗੀ ਲੜਕੀ ਨੂੰ ਲੈ ਕੇ ਗਏ ਲੜਕੀ ਨੂੰ ਲਿਜਾਣ ਤੋਂ ਬਾਅਦ 10:30-11 ਵਜੇ ਦੇ ਕਰੀਬ ਉਹਨਾਂ ਨੇ ਇਹ ਵਾਰਦਾਤ ਕੀਤੀ ਜੀ ਲੜਕੀ ਦੇ ਉੱਤੇ ਤੇਜ਼ਾਬ ਪਾਇਆ ਉਹਦੇ ਪ੍ਰਾਈਵੇਟ ਪਾਰਟ 'ਤੇ ਤੇਜ਼ਾਬ ਪਾਇਆ ਜੀ ਲੜਕੇ ਨੇ ਮਾਂ ਵੀ ਪਹਿਲਾਂ ਕਹਿੰਦੀ ਤੂੰ ਦਾਜ ਨਹੀਂ ਲੈ ਕੇ ਆਏਗੀ ਇਹ ਨਹੀਂ ਲੈ ਕੇ ਆਈ ਪਹਿਲਾਂ ਅਸੀਂ ਚਲੋ ਬਰਦਾਸ਼ਤ ਕੀਤਾ ਕਿਸੇ ਤਰੀਕੇ ਨਾਲ ਵੀ ਗੱਲ ਨੂੰ ਵੀ ਚਲੋ ਜੋ ਵੀ ਹੈਗਾ ਗਰੀਬੀ ਦਾ ਵਿੱਚ ਅਸੀਂ ਦਿੱਤਾ ਜੋ ਵੀ ਕੀਤਾ ਸਭ ਕੁਝ ਕੀਤਾ ਜੀ ਬਸ ਉਸ ਤੋਂ ਬਾਅਦ ਲੜਕੀ ਆਪਣੀ ਜਾਨ ਬਚਾ ਕੇ ਪਤਾ ਨਹੀਂ ਕਿਸ ਤਰ੍ਹਾਂ ਉੱਥੋਂ ਘਰੋਂ ਭੱਜੀ ਫਿਰ ਉਹਨਾਂ ਨੇ ਕਿਤੇ ਰਸਤੇ 'ਚ ਲਿਫਟ ਲਈ ਕਿਸੇ ਕੋਲੋਂ ਲਿਫਟ ਲੈ ਕੇ ਲਿਫਟ ਲੈਣ ਤੋਂ ਬਾਅਦ ਦੇ ਵਿੱਚ ਇੱਥੇ ਸਿਵਲ ਹੋਸਪਿਟਲ ਪਹੁੰਚ ਗਈ ਸਿਵਲ ਅਸੀਂ ਉਹਨਾਂ ਦੇ ਘਰ ਪਹੁੰਚੇ ਸਾਨੂੰ ਕਹਿੰਦੇ ਤੁਸੀਂ ਅੰਦਰ ਬੈਠ ਕੇ ਗੱਲ ਕਰੋ
ਵੀ ਸਾਡੇ ਕਮਰੇ 'ਚ ਆਓ, ਸਾਡੇ ਨਾਲ ਗੱਲ ਕਰੋ। ਅਸੀਂ ਆਖਿਆ ਅਸੀਂ ਨਹੀਂ ਬੈਠਣਾ, ਅਸੀਂ ਪੁਲਿਸ ਰਿਪੋਰਟ ਕਰਾਉਂਦੇ ਹਾਂ ਕਿ ਅਸੀਂ ਜਾ ਰਹੇ ਹੈਗੇ ਹਾਂ। ਅਸੀਂ ਫਿਰ 112 'ਤੇ ਡਾਇਲ ਕੀਤਾ ਜੀ, 112 ਤੋਂ ਬਾਅਦ ਸਾਰੀ ਗੱਲਬਾਤ ਹੋਈ। ਉਹਨਾਂ ਨੇ ਫਿਰ 112 ਵਾਲਿਆਂ ਨੇ ਸਾਨੂੰ ਕਹਿੰਦੇ ਕਿਹੜਾ ਥਾਣਾ ਲੱਗਦਾ ਜੀ, ਫਿਰ ਅਸੀਂ ਦੱਸਿਆ ਹੈਬੋਵਾਲ ਥਾਣਾ ਲੱਗਦਾ। ਫਿਰ ਸਾਨੂੰ ਅੱਧੇ ਘੰਟੇ ਬਾਅਦ ਪੁਲਿਸ ਦੇ ਤੋਂ ਫੋਨ ਆਇਆ ਜਗਤਪੁਰੀ ਥਾਣੇ ਤੋਂ, ASI ਹੌਲਦਾਰ ਸੀਗੇ ਜੀ, ਉਹ ਆਏ ਆ ਕੇ ਸਾਡੇ ਇੱਥੇ ਪੁੱਛਣ ਲੱਗ ਗਏ। ਫਿਰ ਕਹਿੰਦੇ ਵੀ ਕੁੜੀ ਵਾਲੇ ਅਨਫਿਟ ਹੈਗੀ ਆ, ਵੀ ਅਸੀਂ ਬਿਆਨ ਨਹੀਂ ਲੈ ਸਕਦੇ ਗੇ, ਅਤੇ ਵੀ ਕੱਲ੍ਹ ਲਵਾਂਗੇ ਬਿਆਨ ਸਵੇਰੇ। ਅੱਜ ਸਵੇਰੇ ਜਦੋਂ ਅਸੀਂ ਆਏ ਤਾਂ 11 ਵਜੇ ਜੀ ਚਾਂਦ ਇਖਤਿਆਰ ਕੁਛ ਸ਼ਾਇਦ ASI ਸੀਗਾ ਜੀ ਜਗਤਪੁਰੀ ਦੇ ਜੀ, ਉਹ ਆਏ। ਅਤੇ ਉਸ ਤੋਂ ਪਹਿਲਾਂ ਸੋਮੀਆ ਮਿਸਰਾ ਜੀ ਆਏ, ਤਲਵਿੰਦਰ ਸਿੰਘ ਗਿੱਲ SP ਸਰਾਭਾ ਨਗਰ ਉਹ ਵੀ ਆਏ। ਆ ਕੇ ਉਹਨਾਂ ਨੇ ਕਿਹਾ ਵੀ ਇਹਨਾਂ 'ਤੇ ਕਰੜੀ ਤੋਂ ਕਰੜੀ ਕਾਰਵਾਈ ਹੋਣੀ ਚਾਹੀਦੀ ਹੈਗੀ ਆ, ਲੇਕਿਨ ਨਾ ਹਾਲ ਤੱਕ ਬੰਦੇ ਨੂੰ ਅਰੈਸਟ ਕੀਤਾ ਹੈਗਾ ਜੀ। ਅੱਜ ਸ਼ਾਮ ਦੇ 4 ਵੱਜਣ ਵਾਲੇ ਹੈਗੇ ਆ, ਨਾ ਬੰਦੇ ਨੂੰ ਅਰੈਸਟ ਕੀਤਾ, ਨਾ ਕੋਈ ਸਾਡੀ ਸੁਣਵਾਈ ਹੋਈ। ਧਾਰਾ ਵੀ ਉਹਨਾਂ ਨੇ 26B ਲਗਾਈ ਹੈ ਜੀ, 26B। ਮਤਲਬ ਤੁਸੀਂ ਪੁਲਿਸ ਦੀ ਇਸ ਕਾਰਿਆ ਪ੍ਰਣਾਲੀ ਤੋਂ ਖੁਸ਼ ਨਹੀਂ? ਨਹੀਂ, ਅਸੀਂ ਪੁਲਿਸ ਦੀ ਕਾਰਿਆ ਪ੍ਰਣਾਲੀ ਤੋਂ ਖੁਸ਼ ਨਹੀਂ ਹੈਗੇ ਜੀ। ਉਹਨਾਂ ਨੇ ਸਾਨੂੰ ਭਰੋਸੇ 'ਚ ਲੈ ਕੇ, ਚਾਂਦ ਨੇ ਜੀ, ਚਾਂਦ ਜਿਹੜੇ ASI ਹੈਗੇ ਚਾਂਦ ਇਖਤਿਆਰ, ਉਹਨਾਂ ਨੇ ਸਾਨੂੰ ਭਰੋਸੇ 'ਚ ਲੈ ਕੇ ਜੀ ਕਹਿੰਦਾ ਇਹ ਜਿਹੜੀ ਜਿਹੜੀ ਧਾਰਾ ਲਾਈ ਆ ਇਹ 307 ਦੇ ਨਾਲ ਉਹ ਵੀ ਉੱਪਰ ਹੈਗੀ, ਕੋਈ ਉਹਨੂੰ ਤੁੜਵਾ ਨਹੀਂ ਸਕਦਾ ਹੈਗਾ। ਸਾਡੀ ਲੜਕੀ ਨੂੰ ਜਾਨੋਂ ਮਾਰਨ ਦੀ ਕੰਮ ਕੀਤਾ ਜੀ ਉਹਨਾਂ ਨੇ, ਜਾਨੋਂ ਮਾਰਨ ਦਾ ਕੰਮ ਕੀਤਾ। ਲੜਕੀ ਜਾਨ ਬਚਾ ਕੇ ਨਿਕਲੀ, ਦੇਖੋ ਤੁਸੀਂ ਇੱਕ ਤੇਜ਼ਾਬ ਪਾਇਆ ਕਿਸ ਤਰ੍ਹਾਂ ਦਾ, ਕਿਸੇ ਦੇ ਮੂੰਹ 'ਤੇ ਪਾਉਣਾ ਜਾਂ ਕਿਸੇ ਮਤਲਬ ਇਸ ਤਰ੍ਹਾਂ ਪਾਉਣਾ ਕਿੱਡੀ ਉਹ। ਲੇਕਿਨ ਤੇਜ਼ਾਬ ਵੇਚਣ ਵਾਲਾ ਵੀ ਇਹਦੇ 'ਚ ਗੁਨਾਹਗਾਰ ਹੈ, ਤੇਜ਼ਾਬ ਆਖਿਰ ਉਹ ਲੈ ਕੇ ਕਿੱਥੇ ਹੋਣਗੇ? ਪਿੱਛੇ ਕਈ ਵਾਰਦਾਤਾਂ ਐਸੀਆਂ ਹੋਈਆਂ ਜੀ ਤੇਜ਼ਾਬ ਜਦੋਂ ਪਾ ਦਿੰਦੇ ਸੀ ਲੇਡੀਜ਼ ਦੇ ਉੱਤੇ, ਤੁਹਾਨੂੰ ਹਰ ਯਾਦ ਹੋਊਗਾ ਦਿੱਲੀ ਦੇ ਵਿੱਚ ਵੀ ਇਹ ਤੇਜ਼ਾਬ ਪਾਏ ਗਏ ਸੀਗੇ। ਲੇਕਿਨ ਇਹ ਆਖਿਰ ਦੋਸ਼ੀਆਂ ਦੇ ਉੱਤੇ ਜੋ ਬੰਦੀ ਕਾਰਵਾਈ ਉਹ ਤਾਂ ਕੀਤੀ ਜਾਂਦੀ ਹੈ, ਲੇਕਿਨ ਜੇ ਤੁਸੀਂ ਦੱਸਿਆ ਕਿ 307 ਨਹੀਂ ਲਗਾਈ ਗਈ? ਨਹੀਂ ਜੀ ਸਰ ਜੀ, 307 ਨਹੀਂ ਲਗਾਈ ਗਈ, ਉਹਨਾਂ ਨੇ 26B ਲਗਾਈ ਹੈ। 26B ਸਾਨੂੰ ਚਾਂਦ ਇਖਤਿਆਰ ਕਹਿੰਦੇ ਕਿ ਵੀ 26B ਲਗਾਈ ਹੈ, ਕਹਿੰਦੇ ਇਹਦੀ ਜ਼ਮਾਨਤ ਵੀ ਨਹੀਂ ਹੋਣੀ ਹੈਗੀ, ਉਮਰ ਦੀ ਕੈਦ ਹੋਊਗੀ ਇਹਨੂੰ। ਸਾਨੂੰ ਇਸ ਤਰ੍ਹਾਂ ਭਰੋਸੇ 'ਚ ਲੈ ਕੇ ਸਾਡੇ ਤੋਂ ਬਿਆਨ, ਲੜਕੀ ਤੋਂ ਆਪਣੇ ਆਪ ਉਹਨਾਂ ਨੇ ਬਿਆਨ ਲਏ ਹੈਗੇ, ਲਾਈਵ ਵੀ ਚੱਲਦਾ ਸੀਗਾ, ਵੀਡੀਓ ਬਣਾ ਰਹੇ ਸੀਗੇ, ਲੜਕੀ ਬੋਲਦੀ ਵੀ ਨਹੀਂ ਸੀ, ਆਪਣੇ ਆਪ ਹੀ ਲਿਖਿਆ ਉਹਨਾਂ ਨੇ ਜੀ, ਸਾਈਨ ਕਰਾ ਕੇ ਸਾਡੇ ਲੜਕੀ ਤੋਂ ਲੈ ਗਏ ਹੈਗੇ। ਮਾਤਾ ਜੀ ਮੈਂ ਛੋਟੀ ਜਿਹੀ ਗੱਲ ਕਰੂੰਗਾ, ਕਿੱਦਾਂ ਚਾਵਾਂ ਨਾਲ ਪਾਲੀ ਸੀ? ਅਸੀਂ ਬਹੁਤ ਚਾਵਾਂ ਨਾਲ ਪਾਲੀ ਸੀ, ਬੁੱਤਾਂ ਨਾਲ ਪਿਆਰੀ ਸੀ। ਕੀ ਮੰਗ ਕੀ ਕਰ ਰਹੀ ਹੋ ਉਸ ਸਮੇਂ? ਅਸੀਂ ਹੁਣ ਤਾਂ ਇਹੀ ਆ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਕੀ ਗੱਲਾਂ ਕਰਕੇ ਪਹਿਲੇ ਵਿਆਹ ਕੀਤਾ ਸੀਗਾ, ਕੀ ਸੋਚਿਆ ਕੀ ਸੀਗਾ, ਕੀ ਚਾਹ ਹੋਣਗੇ ਕੁੜੀ ਦੇ ਵੀ? ਬਹੁਤ ਕਹਿੰਦੇ ਸੀ ਸਾਨੂੰ ਤਾਂ ਵੀ ਤੁਹਾਡੀ ਕੁੜੀ ਨੂੰ ਅਸੀਂ ਇੰਨੀ ਚਾਵਾਂ ਨਾਲ ਰੱਖਾਂਗੇ, ਤੁਹਾਨੂੰ ਐਂ ਕਰਾਂਗੇ ਬਹੁਤ, ਪਰ ਨਹੀਂ ਤਾਂ ਉਸ ਕੋਈ ਵੀ ਕੋਈ ਚਾਹ ਪੂਰਾ ਨਹੀਂ ਹੋਇਆ ਸਾਡੀ ਤਾਂ ਕੁੜੀ ਦੀ, ਮਹਿੰਦੀ ਵੀ ਹੱਥਾਂ ਤੋਂ ਰੱਖੀ ਪਾਇਆ। ਤੁਸੀਂ ਸੁਣ ਸਕਦੇ ਹੋ ਕਿ ਹੱਥਾਂ ਦੀ ਮਹਿੰਦੀ ਤੱਕ ਨਹੀਂ ਉਤਰੀ ਹੈ ਅਤੇ ਹਜੇ ਤੱਕ ਚੂੜਾ ਨਹੀਂ ਉਸ ਕੁੜੀ ਨੇ ਉਤਾਰਿਆ। ਵੱਡਾ ਵੀਰ ਵੀ ਮੌਜੂਦ ਹੈ? ਨਹੀਂ ਨਹੀਂ, ਹਜੇ ਤੱਕ ਕੁੜੀ ਦੀ ਮਹਿੰਦੀ ਤੱਕ ਨਹੀਂ ਉਤਰੀ। ਇੱਧਰ ਹੈਵਾਨ ਕਿੱਦਾਂ ਦੇ ਨੇ? ਬਿਲਕੁਲ ਸਰ, ਇੱਦਾਂ ਦੇ ਦੋਸਤਾਂ ਨੂੰ ਤਾਂ ਸਖ਼ਤ ਤੋਂ ਸਖ਼ਤ ਸਜ਼ਾ ਮਿਲਣੀ ਚਾਹੀਦੀ ਹੈ ਕਿ ਬੰਦਾ ਜੇ ਕੋਈ ਇਸਦਾ ਜੁਰਮ ਕਰਨ ਲੱਗਿਆ 20 ਵਾਰ ਸੋਚੇ ਵੀ ਜੇ ਮੈਂ ਕਰੂੰਗਾ ਤਾਂ ਮੈਨੂੰ ਕੀ ਹੋਊਗਾ। ਬਾਅਦ ਵਿੱਚ ਕੈਂਡਲ ਮਾਰਚ ਕੱਢਣ ਦਾ ਕੀ ਫਾਇਦਾ ਭਾਅ ਜੀ ਦੱਸੋ? ਅਸੀਂ ਬਾਅਦ ਵਿੱਚ ਮੋਮਬੱਤੀਆਂ ਲੈ ਕੇ ਇੰਨੇ ਨੌਜਵਾਨ ਇਕੱਠੇ ਹੋ ਗਏ, ਸੜਕਾਂ 'ਤੇ ਉੱਤਰ ਜਾਂਦੇ ਆ, ਕੁੜੀਆਂ ਤਾਂ ਅੱਜ ਸੇਫ ਨਹੀਂ ਹੈਗੀਆਂ। ਕਦੇ ਕਿਸੇ ਕੁੜੀ ਨਾਲ ਤੁਸੀਂ ਦੱਸਦੇ ਪਏ ਹੋ ਅੱਜ ਬਲਾਤਕਾਰ ਹੋਇਆ ਵਾ ਛੋਟੀ ਕੁੜੀ ਨਾਲ, 6 ਸਾਲ ਦੀ ਕੁੜੀ ਨਾਲ, ਅੱਜ ਆਹ ਕੁੜੀ 'ਤੇ ਤੇਜ਼ਾਬ ਪਾਇਆ ਜਾ ਰਿਹਾ ਵਾ। ਠੀਕ ਹੈ ਜੀ, ਇੱਥੇ ਕੁੜੀਆਂ ਕਿੱਥੋਂ ਸੇਫ ਨੇਗੀਆਂ? ਕਾਹਦੀ ਸਰਕਾਰ ਆ, ਕੀ ਹੈਗਾ ਵਾ ਇੱਥੇ ਦੱਸੋ? ਕੋਈ ਕਾਨੂੰਨ ਨਹੀਂ ਹੈ ਨੀ, ਕੋਈ ਕਾਨੂੰਨ ਨਹੀਂ ਹੈਗਾ ਇੱਥੇ। ਮੈਨੂੰ ਮੇਰੀ ਖੁਦ ਗੱਲ ਹੋਈ ਹੈ ਆਪਣੇ ਜਗਤਪੁਰ ਇੰਚਾਰਜ ਜੀ ਨਾਲ, ਕਹਿੰਦਾ ਬੰਦਾ ਅਰੈਸਟ ਕਰ ਲਿਆ ਜੀ, ਝੂਠ ਬੋਲਿਆ ਜਾ ਰਿਹਾ, 326B ਦਾ ਪਰਚਾ ਦਿੱਤਾ ਜੀ। ਦੱਸੋ ਇਹ 326B ਲੱਗਦੀ ਹੈ ਇੱਥੇ? ਕੋਈ ਕਤਲ ਤੋਂ ਕੋਈ ਮਾਰਿਆ ਥੋੜ੍ਹੀ, ਕੋਈ 60 ਫੀਟ ਥੋੜ੍ਹੀ ਮਾਰੀ ਹੈ ਉਹਨੂੰ? ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਉਹਨੂੰ, ਤੇਜ਼ਾਬ ਸਿੱਟਿਆ ਗਿਆ ਉਹਦੇ 'ਤੇ। ਤੇਜ਼ਾਬ ਕਿੱਥੋਂ ਲੈ ਕੇ ਆਇਆ? ਬਿਲਕੁਲ ਸਿੱਟਿਆ ਵੀ ਕਿਸ ਜਗ੍ਹਾ 'ਤੇ, ਕਿਸ ਜਗ੍ਹਾ 'ਤੇ ਪਾਇਆ, ਕਿਸ ਪਾਰਟ 'ਤੇ ਪਾਇਆ? ਸਿਰਫ ਉਹਨੂੰ ਜਾਨੋਂ ਮਾਰਨ ਲਈ ਪਾਇਆ ਨਾ? ਅਤੇ ਮੈਂ ਪ੍ਰਸ਼ਾਸਨ ਅੱਗੇ ਇੰਨਾ ਜ਼ਰੂਰ ਕਹੂੰਗਾ ਵੀ ਇਹਨੂੰ ਸਖ਼ਤ ਤੋਂ ਸਖ਼ਤ ਸਜ਼ਾ ਦਿੱਤੀ ਜਾਵੇ। ਕੱਲ੍ਹ ਮੋਰਨਿੰਗ ਅਸੀਂ ਸਵੇਰੇ ਸਾਰੇ ਇਕੱਠੇ ਹੋ ਕੇ ਕਮਿਸ਼ਨਰ ਸਾਹਿਬ ਨੂੰ ਵੀ ਜ਼ਰੂਰ ਮਿਲਾਂਗੇ। ਇੱਕ ਬੰਦਾ ਕ੍ਰਾਈਮ ਕਰਦਾ ਵੀ ਚੱਲ ਠੀਕ ਆ, ਸਾਹਮਣੇ ਖੜਾ ਤੇਜ਼ਾਬ ਪਾਤਾ, ਇੱਕ ਬੰਦੇ ਦੀ ਮਨਸਾ ਦੇਖੋ ਕੈਸੀ ਸੋਚ ਉਸ ਬੰਦੇ ਦੀ ਹੋਣੀ ਹੈ ਕਿ ਕੁੜੀ ਦੇ ਕੈਸੇ ਪ੍ਰਾਈਵੇਟ ਪਾਰਟ 'ਤੇ ਕਿੱਦਾਂ ਤੇਜ਼ਾਬ ਪਾ ਰਿਹਾ ਵਾ। ਪਰਿਵਾਰ ਕੋਲੋਂ ਆਪ ਇਹ ਪੂਰਾ ਪਰਿਵਾਰ ਆਇਆ ਸੀ ਤੁਹਾਡੀ ਕੁੜੀ ਨੂੰ ਲੈਣ ਵਾਸਤੇ, ਘਰੇ ਬੈਠੀ ਸੀ ਕੁੜੀ?
ਹਾਂ ਜੀ ਕੀ ਕਹਿ ਕੇ ਲੈ ਕੇ ਗਏ ਨੇ ਫਿਰ ਤੁਹਾਡੀ ਕੁੜੀ ਨੂੰ ਗੁੜੀਆ ਨੇ ਰੋਟੀ ਬਣਵਾ ਕੇ ਖੜਵਾਈ ਆ ਸਾਰੇ ਪਰਿਵਾਰ ਨੂੰ ਰੋਟੀ ਖਾਧੀ ਆ ਹਸਬੈਂਡ ਨੇ ਵੀ ਰੋਟੀ ਖਾਧੀ ਹੈ ਕਮਰੇ ਦੇ ਵਿੱਚ ਬੈਠ ਕੇ ਰੋਟੀ ਖਾਧੀ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਇਹ ਸਿਲੰਡਰ ਰਚਿਆ ਹੈਗਾ 10:30-11 ਵਜੇ ਦੀ ਇਹ ਮਤਲਬ ਕਾਰਵਾਈ ਕੀਤੀ ਲੜਕੇ ਨੇ 11:26 ਤੇ ਫੋਨ ਆਇਆ ਜੀ ਬਿਲਕੁਲ ਤੁਹਾਨੂੰ ਇਹ ਉਹ ਮਾਂ ਪਿਓ ਨੇ ਜੋ ਆਪਣੀ ਦਾਸਤਾਂ ਨਹੀਂ ਬਿਆਨ ਕਰ ਸਕਦੇ ਲੇਕਿਨ ਸੂਬੇ ਦੀ ਗੱਲ ਕੀਤੀ ਜਾਵੇ ਇੱਕ 6 ਸਾਲ ਦੀ ਮਾਸੂਮ ਬੱਚੀ ਦੇ ਨਾਲ ਵੀ ਹਿਮਾਨਿਤ ਕੀਤੀ ਜਾਂਦੀ ਕੁਕਰਮ ਕੀਤਾ ਜਾਂਦਾ ਉਸ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ ਦੂਜੀ ਘਟਨਾ ਸਾਹਮਣੇ ਆ ਜਾਂਦੀ ਹੈ ਇੱਕ ਵਿਆਹੀ ਹੋਈ ਕੁੜੀ ਜਿਹਦੇ ਹਜੇ ਚਾਹ ਨਹੀਂ ਪੂਰੇ ਹੱਥਾਂ ਦੀ ਮਹਿੰਦੀ ਤੱਕ ਨਹੀਂ ਉਤਰੀ ਅਤੇ ਹੱਥਾਂ 'ਤੇ ਚੂੜਾ ਤੱਕ ਨਹੀਂ ਉਤਰਿਆ ਉਸ ਕੁੜੀ ਦੇ ਪ੍ਰਾਈਵੇਟ ਪਾਰਟ ਦੇ ਉੱਤੇ ਤੇਜ਼ਾਬ ਪਾ ਦਿੱਤਾ ਜਾਂਦਾ ਤੁਹਾਨੂੰ ਕੁੜੀ ਨਾਲ ਵੀ ਰੂਬਰੂ ਕਰਾਉਂਦੇ ਹਾਂ ਜਿਹਦੇ ਕਈ ਚਾਹ ਹੋਣਗੇ ਅਤੇ ਚੌਂਕੀ ਇੰਚਾਰਜ ਜਗਤਪੁਰੀ ਨਾਲ ਵੀ ਗੱਲਬਾਤ ਕਰਦੇ ਹਾਂ ਆਖਿਰ ਕਿਸ ਅਫੈਂਸ ਦੇ ਨਾਲ ਮੁਕੱਦਮਾ ਦਰਜ ਕੀਤਾ ਗਿਆ ਧਾਰਾਵਾਂ ਕੀ ਕੀ ਲਗਾਈਆਂ ਗਈਆਂ ਨਾਮ ਕੀ ਹੈ ਅਮਨਦੀਪ ਕੌਰ ਜੀ ਵਿਆਹ ਨੂੰ ਕਿੰਨਾ ਸਮਾਂ ਹੋਇਆ ਸੀ 1 ਮਹੀਨਾ ਹੀ ਹੋਇਆ ਜੀ ਇਹਦਾ ਕੀ ਹੋਇਆ ਕੀ ਹੈ ਜੀ ਇਹਨਾਂ ਦੀ ਫਿਜ਼ੀਕਲੀ ਪ੍ਰੋਬਲਮ ਸੀਗੀ ਉਹ ਮੈਂ ਆਪਣੇ ਪੇਰੈਂਟਸ ਨੂੰ ਦੱਸੀ ਅਤੇ ਫਿਰ ਕਹਿੰਦਾ ਵੀ ਮੈਨੂੰ ਨਾ ਤੂੰ ਵੀ ਮੇਰੇ ਘਰਦਿਆਂ ਮੂਹਰੇ ਮੇਰੀ ਬੇਇੱਜ਼ਤੀ ਕੀਤੀ ਆ ਫਿਰ ਮੈਨੂੰ ਕੁੱਟਮਾਰ ਕੀਤੀ ਮੇਰੇ ਨਾਲ ਉਸ ਤੋਂ ਬਾਅਦ ਮੇਰੇ ਤੇਜ਼ਾਬ ਪਾਤਾ ਜੀ ਹਜੇ 1 ਮਹੀਨਾ ਹੋਇਆ ਜੀ ਚਾਹ ਤਾਂ ਹਜੇ ਕੋਈ ਵੀ ਨੀ ਪੂਰਾ ਹੋਇਆ ਮੇਰਾ 1 ਮਹੀਨਾ ਹੋਇਆ ਆ ਮੇਰਾ ਪਹਿਲਾ ਚੂੜਾ ਵੀ ਨੀ ਲਿਆ ਹੈਗਾ ਜੀ ਹਜੇ ਇਹ ਉਹ ਲੜਕੀ ਹੈ ਜਿਹਦੇ ਨਾਲ ਉਸ ਹਿਵਾਨ ਨੇ ਜੋ ਕੀਤਾ ਉਹ ਖੁਦ ਦਾਸਤਾ ਬਿਆਨ ਕੀਤੀ ਇਸ ਹੱਥਾਂ ਦੇ ਵਿੱਚ ਚੂੜਾ ਪਾਇਆ ਮਹਿੰਦੀ ਲੱਗੀ ਹੈ ਹਜੇ ਤੱਕ ਕੋਈ ਚਾਹ ਜਿਹੜਾ ਹਜੇ ਤੱਕ ਪੂਰਾ ਨਹੀਂ ਹੋਇਆ ਤਾਂ ਤੁਸੀਂ ਮੁਕੱਦਮਾ ਜ਼ਰੂਰ ਦਰਜ ਕਰ ਦਿੱਤਾ ਗਿਆ ਵਾ ਲੇਕਿਨ ਜੋ ਅਸੀਂ ਗੱਲਬਾਤ ਕੀਤੀ ਚੌਂਕੀ ਇੰਚਾਰਜ ਦੇ ਨਾਲ ਤਾਂ ਹਜੇ ਤੱਕ ਆਰੋਪੀ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ ਵਾ ਹੁਣ ਦੇਖਦੇ ਹਾਂ ਕਿੰਨੀ ਦੇਰ ਤੱਕ ਇੱਦਾਂ ਦੇ ਹੈਵਾਨ ਜਿਹੜੇ ਨੇ ਪੁਲਿਸ ਗ੍ਰਿਫਤ ਤੋਂ ਦੂਰ ਰਹਿਣਗੇ ਹੈਲੋ ਹੈਲੋ ਚੌਂਕੀ ਇੰਚਾਰਜ ਜਗਤਪੁਰੀ ਗੱਲ ਕਰ ਰਹੇ ਹੋ ਜੀ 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 ਵਿਸ਼ਾਲ ਕਪੂਰ ਗੱਲ ਕਰਦਾ ਜੀ ਲੁਧਿਆਣਾ ਲਾਈਵ ਤੋਂ ਪੱਤਰਕਾਰ ਸਰ ਹਾਂਜੀ ਕਪੂਰ ਸਰ ਮਾਮਲਾ ਕੀ ਹੈ ਅਮਨਦੀਪ ਕੌਰ ਜਿਹੜੀ ਕੁੜੀ ਜਿਹੜੀ ਹੈਗੀ ਹੈ ਤੇਜ਼ਾਬ ਤੁਜੂ ਪਾਇਆ ਹੋਣਾ ਜਿਹਦੇ ਤੇ ਕੀ ਮਾਮਲਾ ਕੀ ਤੁਹਾਨੂੰ ਦੱਸੋਗੇ ਸਰ ਸਰ ਜੀ ਇਹਦੀ ਸ਼ਾਦੀ ਕਰਕੇ ਮਹੀਨਾ ਹੋਇਆ ਸੀਗਾ ਜੀ ਤੇ ਸ਼ਾਦੀ ਤੋਂ ਬਾਅਦ ਇਹਦੇ ਘਰ ਦੇ ਉੱਤੇ ਲੜਾਈ ਝਗੜਾ ਰਹਿਣ ਲੱਗ ਗਿਆ ਜੀ ਤੇ ਉਹ 15 ਦਿਨ ਪਹਿਲਾਂ ਆਪਣੇ ਬੇਟੇ ਘਰ ਚਲੀ ਗਈ ਸੀ ਜੀ ਜੋ ਕੱਲ ਜਿਹੜੀ 23 ਤਰੀਕ ਨੂੰ ਪੰਚਾਇਤੀ ਉਹ ਘਰ ਆਈ ਸੀ ਆਪਣੇ ਹੈਲੋ ਹਾਂਜੀ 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 ਤੇ ਉਹ ਆਪਣੇ ਘਰ ਆਈ ਸੀ ਜੀ ਜੀ ਤੇ ਪਰ ਰਾਤ ਨੂੰ ਸਾਡੀ ਫੇਰ ਲੜਾਈ ਹੋ ਗਈ ਜੀ ਤੇ ਇਹਦੇ ਘਰ ਵਾਲੇ ਜਿਹੜਾ ਸੀਗਾ ਹਰਦਿਆਲ ਚੰਦ ਜੀ ਉਹਨੇ ਆਪਣੀ ਘਰ ਵਾਲੀ ਦੇ ਜਿਹੜੇ ਉਹ ਤੇਜ਼ਾਬ ਡੋਲਤਾ ਜਿਹੜਾ ਹੁੰਦਾ ਨੀ ਉਹ ਫਲਾਸ਼ ਸਾਫ ਕਰਨ ਵਾਲਾ ਜੀ ਜੀ ਹਾਂਜੀ ਹਾਂਜੀ ਉਹ ਅੱਧੀ ਕੁ ਬੋਤਲ ਸੀਗੀ ਉਹਦੇ ਸਰੀਰ ਦੇ ਵਿਚਕਾਰਲੇ ਪਾਰਟ ਦੇ ਜਾਨੀ ਕਿ ਪੇਟ ਤੇ ਥੱਲੇ ਜੀ ਜੀ ਜਿੱਥੇ ਵਜਾਈ ਪੱਟਾਂ ਦੇ ਉੱਪਰ ਵਿਚਕਾਰਲੇ ਸੋਤੇ ਡੋਲਤਾ ਤੇ ਕਿੰਨੇ ਮਤਲਬ ਕਿੰਨੇ ਕੁ ਪਰਸੈਂਟ ਜਿਹੜੀ ਹੈ ਇੰਜਰਡ ਹੋਈ ਕੁੜੀ ਵੈਸੇ ਤਾਂ 15-20 ਵੈਸੇ ਇੰਨਾ ਮੇਗਾ ਹਜੇ ਪਤਾ ਲੱਗਾ ਡਾਕਟਰ ਸਾਹਿਬ ਦੀ ਰਿਪੋਰਟ ਆਉਣੀ ਹੈ ਹਜੇ ਜੀ ਵੈਸੇ 25-30% ਦਾ ਹੈ ਹੀ ਆ ਅਫੈਂਸ ਕਿਹੜੇ ਲਗਾਏ ਗਏ ਨੇ ਸਰ ਹਾਂਜੀ ਅਫੈਂਸ ਕਿਹੜੇ ਲਗਾਏ ਗਏ ਨੇ ਧਾਰਾ ਕਿਹੜੀ ਲਗਾਈ ਗਈ ਆ ਅਸੀਂ ਜੀ ਪਰਚਾ ਦਿੱਤਾ ਜੀ 326B 498A ਜੀ ਆਰੋਪੀ ਗ੍ਰਿਫਤਾਰ ਹੋ ਚੁੱਕਾ ਕਿ ਨਹੀਂ ਹੋਇਆ ਹਜੇ ਸਰ ਉਹ ਬਸ ਤਫਤੀਸ਼ ਚੱਲ ਰਹੀ ਹੈ ਜੀ ਹਜੇ ਗ੍ਰਿਫਤਾਰ ਨਹੀਂ ਹਜੇ ਪਰਚਾ ਦਰਜ ਕੀਤਾ ਜੀ ਹਜੇ ਅੱਛਾ ਹੁਣੇ ਪਰਚਾ ਦਰਜ ਕੀਤਾ ਵਾ ਹਜੇ ਮਤਲਬ ਜੀ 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 ਤੇ ਕੁੜੀ ਦੇ ਬਿਆਨ ਤੋਂ ਕੀ ਤੁਹਾਨੂੰ ਕੀ ਲੱਗਿਆ ਕਿ ਬਿਆਨ ਬਿਊਨ ਜਦੋਂ ਲਿੱਤੇ ਸੀਗੇ ਮਤਲਬ ਕਿਸ ਚੀਜ਼ ਕਰਕੇ ਤੇਜ਼ਾਬ ਪਾਇਆ ਗਿਆ ਸਰ ਇਹਦੇ ਤੇ ਇਹ ਆਪਸ ਦੇ ਵਿੱਚ ਬਸ ਲੜਾਈ ਝਗੜਾ ਹੋ ਜਾਂਦਾ ਸੀਗਾ ਹਾਂਜੀ ਤੇ ਇੱਕ ਦੂਸਰੇ ਦੇ ਸੀਗੇ ਆਪ ਇੱਕ ਦੂਸਰੇ ਕੋ ਜੀ ਤੇ ਜਿਹੜਾ ਲੜਕਾ ਤੰਗ ਪਛਾਣ ਕਰਦਾ ਸੀਗਾ 10 ਦਿਨ ਪਹਿਲਾਂ ਲੜਕੀ ਰਹਿ ਕੇ ਇੱਥੇ ਸਹੁਰੇ ਪਰਿਵਾਰ ਦੇ ਜੀ
ਵਿਆਹ ਤਾਂ ਆਪਣੇ ਪੇਕੇ ਪਰਿਵਾਰ ਚ ਵੀ ਸੀਗੀ ਜੀ ਹਾਂਜੀ ਤੇ ਕੱਲ ਹੀ ਆਈ ਸੀਗੀ ਹਾਂਜੀ ਤੇ ਬਾਕੀ ਤਸਦੀਕ ਚੱਲ ਰਹੀ ਹੈ ਜੋ ਵੀ ਤੱਥ ਸਾਹਮਣੇ ਉਹ ਦੇਖਦੇ ਕੀ ਆਉਂਦੇ ਜੀ ਜੀ ਮਤਲਬ ਜਲਦੀ ਕਿ ਉਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਊਗਾ ਬਿਲਕੁਲ ਜੀ ਜਲਦੀ ਕਰ ਲਾਂਗੇ ਜੀ ਜੀ ਬਹੁਤ ਬਹੁਤ ਸ਼ੁਕਰੀਆ ਚਾਨ ਜੀ ਜਾਣਕਾਰੀ ਦੇਣ ਲੁਧਿਆਣਾ ਤੋਂ ਹਣੀ ਦੇ ਨਾਲ ਮੈਂ ਵਿਸ਼ਾਲ ਕਪੂਰ ਲੁਧਿਆਣਾ ਲਾਈਵ